ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰੇਸ਼ਮ ਸਿੱਧੂ, ਤੁਸੀਂ ਦੇਖ ਰਹੇ ਹੋ ਕੇ ਐਲ ਫਾਸ਼ ਨਿਊਜ਼। ਬੱਡਾਗੋੜਾ ਦੇ BDPO ਦਫ਼ਤਰ 'ਚ ਅੱਜ ਸਰਪੰਚ ਐਸੋਸੀਏਸ਼ਨ ਵੱਲੋਂ ਇੱਕ ਮੀਟਿੰਗ ਬੁਲਾਈ ਗਈ, ਜਿਸ ਦੌਰਾਨ ਮੀਟਿੰਗ ਵਿੱਚ ਨਵੀਂ ਸਰਪੰਚ ਐਸੋਸੀਏਸ਼ਨ ਦੀ ਕਮੇਟੀ ਦਾ ਗਠਨ ਕੀਤਾ ਗਿਆ। ਸਰਪੰਚ ਐਸੋਸੀਏਸ਼ਨ ਦੀ ਨਵੀਂ ਕਮੇਟੀ ਦੇ ਪ੍ਰਧਾਨ ਥਿਰਾਜ ਦੀ ਸਰਪੰਚ ਜਸਮੀਤ ਕੌਰ ਨੂੰ ਚੁਣਿਆ ਗਿਆ ਅਤੇ ਸੂਰਤੀਆ ਦੇ ਸਰਪੰਚ ਸੁਖਪਾਲ ਸਿੰਘ ਅਤੇ ਪੱਕਾ ਸ਼ਹੀਦਾਂ ਦੇ ਸਰਪੰਚ ਬਲਵੀਰ ਸਿੰਘ ਨੂੰ ਉਪ ਪ੍ਰਧਾਨ ਚੁਣਿਆ ਗਿਆ। ਦੌਲਤਪੁਰ ਖੇੜਾ ਦੇ ਸਰਪੰਚ ਪ੍ਰਿਥੀ ਸਿੰਘ ਭਾਟੀਆ ਨੂੰ ਸੈਕਟਰੀ ਅਤੇ ਕਰਮਗੜ੍ਹ ਦੀ ਸਰਪੰਚ ਬਥੇਰੀ ਦੇਵੀ ਨੂੰ ਸਹਾਇਕ ਸੈਕਟਰੀ ਬਣਾਇਆ ਗਿਆ। ਇਸ ਮੀਟਿੰਗ ਦੇ ਵਿੱਚ ਪੰਜੂਆਣਾ ਦੀ ਸਰਪੰਚ ਪ੍ਰੇਰਨਾ ਨੂੰ ਮੀਡੀਆ ਪ੍ਰਵਕਤਾ ਅਤੇ ਸਹੂਵਾਲਾ ਦੀ ਸਰਪੰਚ ਕਵਿਤਾ ਰਾਣੀ ਨੂੰ ਖਜਾਨਚੀ ਚੁਣਿਆ ਗਿਆ। ਸਰਪੰਚ ਐਸੋਸੀਏਸ਼ਨ ਦੀ ਇਸ ਮੀਟਿੰਗ ਦੇ ਵਿੱਚ ਬਲਾਕ ਦੇ 32 ਸਰਪੰਚਾਂ ਨੇ ਸ਼ਿਰਕਤ ਕੀਤੀ ਅਤੇ ਸਰਬਸੰਮਤੀ ਨਾਲ ਨਵੀਂ ਕਾਰਜਕਾਰਨੀ ਦਾ ਗਠਨ ਕੀਤਾ ਗਿਆ। ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਥਿਰਾਜ ਦੇ ਸਰਪੰਚ ਪ੍ਰਤੀਨਿਧੀ ਪ੍ਰਗਟ ਸਿੰਘ, ਸੂਬਾ ਖੇਡਾਂ ਦੇ ਸਰਪੰਚ ਪ੍ਰਤੀਨਿਧੀ ਗੁਰਸ਼ਰਨ ਸਿੰਘ, ਝੋੜਰੋਈ ਦੇ ਸਰਪੰਚ ਪ੍ਰਤੀਨਿਧੀ ਭਗਵੰਤ ਸਿੰਘ ਅਤੇ ਭਾਦੜਾ ਦੇ ਸਰਪੰਚ ਮਨਜੀਤ ਸਿੰਘ ਨੇ ਦੱਸਿਆ ਕਿ 2 ਸਾਲ ਬਾਅਦ ਨਵੀਂ ਕਾਰਜਕਾਰਨੀ ਦਾ ਗਠਨ ਕੀਤਾ ਗਿਆ ਅਤੇ ਇਸ ਨਵੀਂ ਕਮੇਟੀ ਵੱਲੋਂ ਸਰਪੰਚਾਂ ਨੂੰ ਵਿਕਾਸ ਕੰਮਾਂ ਦੇ ਦੌਰਾਨ ਆਉਣ ਵਾਲੀਆਂ ਅੜਚਨਾਂ ਦਾ ਹੱਲ ਕਰਨ ਲਈ ਉਹ ਮਿਲ ਜੁਲ ਕੇ ਹੱਲ ਕਰਨ ਦੀ ਕੋਸ਼ਿਸ਼ ਕਰਨਗੇ। ਇਸ ਦੌਰਾਨ ਮੌਜੂਦ ਸਰਪੰਚਾਂ ਵੱਲੋਂ ਥਿਰਾਜ ਦੀ ਸਰਪੰਚ ਜਸਮੀਤ ਕੌਰ ਨੂੰ ਪ੍ਰਧਾਨ ਚੁਣੇ ਜਾਣ 'ਤੇ ਵਧਾਈ ਦਿੱਤੀ ਅਤੇ ਉਹਨਾਂ ਤੋਂ ਉਮੀਦ ਕੀਤੀ ਕਿ ਆਉਣ ਵਾਲੇ ਸਮੇਂ 'ਚ ਸਰਪੰਚਾਂ ਨੂੰ ਆਉਣ ਵਾਲੀਆਂ ਅੜਚਨਾਂ ਲਈ ਉਹ ਹਰ ਸਮੇਂ ਤਿਆਰ ਰਹਿਣਗੇ। ਪਹਿਲਾਂ ਤਾਂ KL ਫਾਸਟ ਨਿਊਜ਼ ਦੇ ਸਾਰੇ ਦਰਸ਼ਕਾਂ ਨੂੰ ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ ਕਰਦਾ। ਰੇਸ਼ਮ ਜੀ ਦਾ ਧੰਨਵਾਦ ਹੈ ਜਿਨ੍ਹਾਂ ਨੇ ਟਾਈਮ ਕੱਢ ਕੇ ਸਾਡੇ ਕੋਲ ਪਹੁੰਚੇ। ਅੱਜ ਦੀ ਜਿਹੜੀ ਮੀਟਿੰਗ ਸੀਗੀ ਬੱਡਾਗੋੜਾ ਬਲਾਕ ਦੇ ਪੂਰੇ ਸਰਪੰਚ 44 ਪੰਚਾਇਤਾਂ ਆਈਆਂ, ਸਾਰੇ ਸਰਪੰਚਾਂ ਦੀ ਮੀਟਿੰਗ ਸੀ ਜਿਸ ਵਿੱਚ ਲਗਭਗ 32-33 ਸਰਪੰਚ ਪਹੁੰਚੇ। ਕੁਛ ਸਰਪੰਚ ਕਿਸੇ ਕਾਰਨ ਨਹੀਂ ਆ ਸਕੇ, ਉਹਨਾਂ ਨੇ ਸਹਿਮਤੀ ਜਤਾਈ, ਇੱਕ ਕਾਰਿਆਕਾਰਨੀ ਦਾ ਨਵੀਂ ਦਾ ਗਠਨ ਕੀਤਾ ਜਿਸ ਵਿੱਚ ਮੇਰੀ ਵਾਈਫ ਸਰਪੰਚ ਜਸਮੀਤ ਕੌਰ ਨੂੰ ਪ੍ਰਧਾਨ ਥਾਪਿਆ ਗਿਆ, ਸੁਖਪਾਲ ਸਿੰਘ ਸਰਪੰਚ ਸੂਰਤੀਆ ਉਪ ਪ੍ਰਧਾਨ, ਬਲਵੀਰ ਸਿੰਘ ਸਰਪੰਚ ਪੱਕਾ ਸ਼ਹੀਦਾਂ ਉਪ ਪ੍ਰਧਾਨ, ਪ੍ਰਿਥਵੀ ਸਿੰਘ ਸਰਪੰਚ ਦੌਲਤਪੁਰ ਖੇੜਾ ਸੈਕਟਰੀ, ਬਥੇਰੀ ਦੇਵੀ ਸਰਪੰਚ ਕਰਮਗੜ੍ਹ ਉਪ ਸੈਕਟਰੀ, ਕਵਿਤਾ ਰਾਣੀ ਸਰਪੰਚ ਸਹੂਵਾਲਾ ਖਜਾਨਚੀ, ਪ੍ਰੇਰਨਾ ਸਰਪੰਚ ਪੰਜੂਆਣਾ ਮੀਡੀਆ ਪ੍ਰਵਕਤਾ ਦੇ ਰੂਪ ਵਿੱਚ ਜ਼ਿੰਮੇਵਾਰੀਆਂ ਦਿੱਤੀਆਂ ਗਈਆਂ। ਮੈਂ ਆਪਣੇ ਵੱਲੋਂ, ਆਪਣੀ ਵਾਈਫ ਸਰਪੰਚ ਜਸਮੀਤ ਵੱਲੋਂ ਪੂਰੇ ਸਰਪੰਚ ਸਾਹਿਬਾਨਾਂ ਨੂੰ ਇਹ ਵਿਸ਼ਵਾਸ ਦਿਵਾਉਣਾ ਹੈ ਅੱਗੇ ਤੋਂ ਜੋ ਵੀ ਕੋਈ ਸਮੱਸਿਆ ਪੂਰੇ ਸਰਪੰਚ ਭਰਾਵਾਂ ਦੀ ਹੋਊਗੀ, ਅਸੀਂ ਡਟ ਕੇ ਉਹਦਾ ਸਹਿਯੋਗ ਕਰਾਂਗੇ, ਉਹਨਾਂ ਨੂੰ ਸੋਲਵ ਕਰਾਉਣ ਵਿੱਚ ਆਪਣਾ ਯੋਗਦਾਨ ਦੇਵਾਂਗੇ, ਕਿਸੇ ਵੀ ਤਰ੍ਹਾਂ ਦਾ ਕੋਈ ਵੀ ਮਨ ਮੁਟਾਵ ਨਹੀਂ ਰਹਿਣ ਦੇਵਾਂਗੇ, ਏਕਤਾ ਸਵਾਕ ਨਾਲ ਕੰਮ ਕਰਾਂਗੇ। ਬਲਾਕ ਦੇ ਜਿੰਨੇ ਵੀ ਮੰਨ ਲਓ ਅਫਸਰ ਸਾਹਿਬਾਨ ਹੈ ਜਾਂ ਕੋਈ ਹੋਰ ਸਟਾਫ ਹੈ, ਉਹਨਾਂ ਨਾਲ ਵਧੀਆ ਤਾਲਮੇਲ ਬਣਾ ਕੇ ਇੱਕ ਤਰ੍ਹਾਂ ਦਾ ਵਧੀਆ ਕੰਮ ਕਰਾਂਗੇ। ਸਭ ਤੋਂ ਪਹਿਲਾਂ KL ਫਾਸਟ ਨਿਊਜ਼ ਦੇ ਦਰਸ਼ਕਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ, ਅਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਜਿਹੜਾ ਤੁਸੀਂ ਅੱਜ ਇਲੈਕਸ਼ਨ ਦੇ ਵਿੱਚ ਬੀਜੀ ਸੀਗੇ ਅਤੇ ਟਾਈਮ ਕੱਢ ਕੇ ਜ਼ਰੂਰ ਆਏ, ਬਹੁਤ ਵਧੀਆ ਲੱਗਿਆ। ਇਹ ਜੀ ਗੱਲਾਂ ਹੈ ਰੇਸ਼ਮੀ ਜੀ, ਜਿਹੜੇ ਪਹਿਲਾਂ ਮਤਲਬ ਵੀ ਕਮੇਟੀ ਸੀਗੀ, 2 ਸਾਲ ਤੱਕ ਪ੍ਰਧਾਨ ਸੀਗੇ ਸੁਖਵਿੰਦਰ ਸਿੰਘ ਜੀ ਆਪਣੇ ਵੀਰੂ ਵਾਲੇ ਤੋਂ ਸਰਪੰਚ ਸਾਹਿਬ, ਬਹੁਤ ਵਧੀਆ ਰਹੀ ਜੀ, ਬਹੁਤ ਵਧੀਆ ਤਰੀਕੇ ਨਾਲ ਉਹਨਾਂ ਨੇ ਆਪਦੀ ਜ਼ਿੰਮੇਵਾਰੀ ਸਮਝੀ, ਵਧੀਆ ਤਰੀਕੇ ਨਾਲ ਸਾਰੀ ਕਮੇਟੀ ਨੇ ਅੱਡੋ ਅੱਡ ਆਪਦੀ ਜਿਹੜੀ ਭੂਮਿਕਾ ਸੀ ਉਹ ਨਿਭਾਈ ਹੈ ਜੀ।
ਪਰ ਹੁਣ ਸਾਰੇ ਸਰਪੰਚਾਂ ਨੇ ਮਿਲ ਕੇ ਵਿਚਾਰ ਬਣਾਇਆ ਵੀ ਪ੍ਰਧਾਨ ਵੀ ਜਿਹੜਾ ਹੈਗਾ ਇਹ ਬਦਲਿਆ ਜਾਵੇ, ਕਹਿਣ ਦਾ ਸਾਰੇ ਮੰਨ ਲਓ ਸਰਪੰਚ ਸਾਹਿਬਾਂ ਨੇ ਇਕੱਠੇ ਹੋ ਕੇ ਜਸਮੀਤ ਕੌਰ ਜੀ, ਵਾਈਫ ਆਫ ਪ੍ਰਗਟ ਸਿੰਘ ਕੰਤਰਾਜ, ਇਹਨਾਂ ਨੂੰ ਜਿਹੜੀ ਜ਼ਿੰਮੇ ਆਪਣੇ ਸਾਰੇ ਕਾਰਜਕਾਲ ਦੀ ਜ਼ਿੰਮੇਵਾਰੀ ਦਿੱਤੀ ਹੈ। ਅਤੇ ਅਸੀਂ ਉਮੀਦ ਕਰਦੇ ਹਾਂ ਸਾਰੇ ਸਰਪੰਚ ਵੀ ਬਹੁਤ ਵਧੀਆ ਤਰੀਕੇ ਨਾਲ ਜਿਹੜੀ ਜ਼ਿੰਮੇਵਾਰੀ ਇਹਨਾਂ ਦੀ ਗੱਲ ਪਾਈ ਹੈ ਅਤੇ ਨਿਭਾਉਣਗੇ। ਅਤੇ ਬਾਕੀ ਜੋ ਵੀ ਸਰਪੰਚਾਂ ਦੀਆਂ ਛੋਟੀਆਂ ਮੋਟੀਆਂ ਪ੍ਰੋਬਲਮਾਂ ਹੁੰਦੀਆਂ ਜੀ ਬਲਾਕ ਦੇ ਵਿੱਚ ਜਾਂ ਕਿਤੇ ਬਾਹਰ ਅੱਗੇ ਪਿੱਛੇ ਸਰਕਾਰ ਨਾਲ, ਅਤੇ ਸਾਨੂੰ ਮਾਣ ਹੈ ਅਤੇ ਵਿਸ਼ਵਾਸ ਹੈ ਵੀ ਜਿਹੜੇ ਹੈਗੇ ਆ ਪ੍ਰਗਟ ਸਿੰਘ ਜੀ ਬਹੁਤ ਵਧੀਆ ਤਰੀਕੇ ਨਾਲ ਨਿਭਾਉਣਗੇ। ਪਹਿਲਾਂ ਜੀ ਜਿਹੜੀ ਸਾਰਿਆਂ ਨਾਲੋਂ ਵੱਡੀ ਪ੍ਰੋਬਲਮ ਸੀਗੀ ਉਹ ਤਾਂ ਸਰਕਾਰ ਦੇ ਖਿਲਾਫ ਸੀਗੀ ਵੀ ਸਰਪੰਚਾਂ ਦੀ ਜਿਹੜੀ ਪਾਵਰ ਹੈ ਉਹ 21 ਲੱਖ ਤੋਂ 20 ਲੱਖ ਤੋਂ ਘਟਾ ਕੇ 2 ਲੱਖ ਕਰਤੀ ਸੀਗੀ। ਉਹਦੇ ਵਿੱਚ ਸਾਰੇ ਸਰਪੰਚਾਂ ਨੇ ਅੱਡੋ ਅੱਡ ਮੰਨ ਲਓ ਵੀ ਪੰਚਕੂਲੇ ਵੀ ਗਏ, ਹੋਰ ਵੀ ਕਾਫੀ ਥਾਂ 'ਤੇ ਗਏ ਜੀ। ਅਤੇ ਜਿਹੜੇ ਸਾਡੇ ਪ੍ਰਧਾਨ ਸੀਗੇ ਸੁਖਵਿੰਦਰ ਸਿੰਘ, ਉਹਨਾਂ ਨੇ ਬਹੁਤ ਵੱਡਾ ਯੋਗਦਾਨ ਨਿਭਾਇਆ ਜੀ ਉਹਦੇ ਵਿੱਚ। ਪੂਰੀ ਕਮੇਟੀ ਨੇ ਵੀ ਨਿਭਾਇਆ, ਉਪ ਪ੍ਰਧਾਨ ਜੀ ਸੀਗੇ ਅਤੇ ਚਿੜੀ ਤੋਂ ਲਖਵਿੰਦਰ ਸਿੰਘ ਲੱਖੀ, ਹਾਂਜੀ ਉਹਨਾਂ ਨੇ ਵੀ ਬਹੁਤ ਵੱਡਾ ਰੋਲ ਕਰਿਆ, ਬਹੁਤ ਵਧੀਆ ਕਮੇਟੀ ਨੇ ਕੰਮ ਕੀਤਾ ਅਤੇ ਉਹ ਤਾਂ ਬਹੁਤ ਵੱਡੀ ਲੜਾਈ ਸੀ ਜਿਹੜੀ ਉਹ ਲੜੇ ਅਤੇ ਜਿੱਤੇ ਵੀ ਹੈ ਜੀ। ਅਤੇ ਬਾਕੀ ਸਰਪੰਚ ਪੂਰੇ ਹਰਿਆਣੇ ਦੇ ਨਾਲ ਸੀਗੇ ਜੀ, ਅਤੇ ਸਰਕਾਰ ਨੇ ਜਦੋਂ ਇਹ ਸੀ ਐੱਮ ਚੇਂਜ ਹੋਇਆ ਨੈਬ ਸਿੰਘ ਸੈਣੀ, ਅਤੇ ਉਹਨਾਂ ਨੇ ਇਹ ਕਰਕੇ 21 ਲੱਖ ਦੀ ਪਾਵਰ ਦੇ ਦਿੱਤੀ ਸੀ। ਅਤੇ ਹੋਰ ਹੁਣ ਕੋਈ ਛੋਟੀਆਂ ਛੋਟੀਆਂ ਜਿਹੜੀਆਂ ਗੱਲਾਂ ਡਿਸਟ੍ਰਿਕਟ ਲੈਵਲ ਦੀਆਂ ਜਾਂ ਬਲਾਕ ਲੈਵਲ ਦੀਆਂ ਹੈਗੀਆਂ ਜੀ, ਇਹ ਥੋੜ੍ਹੀਆਂ ਮੋਟੀਆਂ ਜਿਹੜੀਆਂ ਪ੍ਰੋਬਲਮਾਂ ਆਉਂਦੀਆਂ ਅਤੇ ਮੰਨ ਲਓ ਵੀ ਇਹ ਹੁਣ ਪ੍ਰਧਾਨ ਨੇ ਸਾਰੇ ਸਰਪੰਚਾਂ ਨੇ ਇਹਨਾਂ 'ਤੇ ਵਿਸ਼ਵਾਸ ਕੀਤਾ ਅਤੇ ਪੂਰੇ ਉਤਰਨਗੇ, ਇਹੀ ਵਿਸ਼ਵਾਸ ਕਰਦੇ ਹਾਂ ਸਾਰੇ। ਬਹੁਤ ਬਹੁਤ ਧੰਨਵਾਦ।